बिस्मिल्लाहिर्रहमानिर्रहीम अस्सलाम वालेकुम। मैं जी नुमान नज़ीर, तुसी देख रहे हो जी नोमी नज़ीर ब्लॉग। की हाल चाल है तुहाडा? ठीक ठाक हो? अच्छा जी, अज का ब्लॉग करते हैं शुरू जी। तो अज पाना सी मैं मोटरसाइकिल का टायर, तो मोटरसाइकिल का पिछला टायर होया सी खराब, तो अज मेरे को टाइम है सी, मैं चल जाके मोटरसाइकिल का टायर पवाने। तो चलो तुहानू दिखाने। तो वीडियो एंड तक देखियो, तो वीडियो को लाइक शेयर तो सबसक्राइब जरूर करियो। तो चलो चलिए मोटरसाइकिल का टायर पाने वास्ते। हाँ जी, टायर लै लिया वा, ते ਹੁਣ ਚੱਲੀਏ ਇਹਨੂੰ ਟਾਇਰ ਨੂੰ ਜਾ ਕੇ ਪਾਉਣੇ ਆ। जा ले जा पैसे ले अपने भाई को चेक कर ਠੀਕ ਆ ਜੀ। ਮਾਸ਼ਾਅੱਲਾ ਜੀ, ਉਸਤਾਦ ਆਰਫ ਦੀ ਦੁਕਾਨ ਤੇ ਆ ਗਏ ਆ। ਤੇ ਉਹ ਮੁੰਡਾ ਖੋਲਣ ਡਿਆ, ਆ ਦੇਖੋ। ਅੱਜ ਟਾਇਰ ਚੇਂਜ ਕਰਵਾਉਣੇ ਆ, ਤੇ ਜੇ ਟਾਈਮ ਲੱਗਿਆ ਤੇ ਸਰਵਿਸ ਵੀ ਕਰਾਵਾਂਗੇ ਇਹਦੀ। ਆ ਜੀ ਛੋਟਾ ਜਿਹਾ ਸੈਟਅਪ ਇਹਨਾਂ ਦੇ ਦੁਕਾਨ ਦਾ। ਇਹ ਦੁਕਾਨ ਹੈਗੀ ਇਹਨਾਂ ਦੀ ਕੱਚਾ ਸ਼ਾਹੀ ਰੋਡ, ਡਾਕਟਰ ਅਮੀਨ ਦੇ ਬਿਲਕੁਲ ਹਸਪਤਾਲ ਦੇ ਸਾਹਮਣੇ ਵਾਲੀ ਗਲੀ ਵਿੱਚ। ਆ ਜੀ ਦੁਕਾਨ ਹੈ ਇਹਨਾਂ ਦੀ। ਇਹ ਲਓ ਜੀ, ਆ ਜੀ ਉਸਤਾਦ ਆਰਫ ਆ, ਹੱਥ ਧੋਈ ਜਾਂਦੇ। ਇਹਨੂੰ ਚੈੱਕ ਕਰਾ ਰਹੇ ਆ। ਆ ਜੀ ਸੈਟਅਪ ਇਹਨਾਂ ਦੀ ਦੁਕਾਨ ਦਾ। रिम साफ कर दिता, हुण बाई पा रहा वा रिम पट्टी। कपड़ा दे दे। दूसरी साइड पे भी लगा ला तेल, वो बाद में फिट कर देना। ਇਹ ਭਾਈ ਇਹ ਕਿਨਾਰਿਆਂ ਤੇ ਤੇਲ ਲਗਾ ਰਿਹਾ ਵਾ। ਤੇਲ ਇਸ ਤੋਂ ਲਗਾ ਰਿਹਾ ਕਿ ਨਵਾਂ ਟਾਇਰ ਹੈ, ਇਹਦੇ ਕਿਨਾਰੇ ਹੁੰਦੇ ਹਾਰਡ। ਤੇਲ ਇਸ ਤੋਂ ਲਗਾਉਂਦੇ ਕਿ ਕਿਨਾਰੇ ਮੂੰਹ ਤੇ ਟਾਇਰ ਚੜਾਉਣ ਵਾਸਤੇ ਨਾ ਨਰਮ ਕੀਤੇ ਜਾ ਸਕਣ। ਇਹ ਹੁਣ ਇਹਨੇ ਇਹਨੂੰ ਕੀਤਾ ਨਰਮ, ਹਾਰਡ ਕਿਉਂਕਿ ਬੜੇ ਮੁਸ਼ਕਲ ਹੁੰਦੇ ਚੜਾਉਂਦੇ ਹੋਏ, ਇਸ ਵਾਸਤੇ ਇਹ ਤੇਲ ਲਗਾਇਆ ਇਹਨੇ ਤਾਂ ਕਿ ਕਿਨਾਰੇ ਨਰਮ ਹੋ ਜਾਣ। ਇਹਦੇ ਟਾਇਰ ਦਾ ਹੀ ਆ। ਹਾਂ ਇਹ ਟਾਇਰ ਦਾ ਹੀ ਆ, ਟੂਬ ਨਹੀਂ ਹੈਗੀ। ਠੀਕ ਹੈ ਨਾ, ਮੈਂ ਬਾਅਦ ਚ ਘਬਰਾਣਾ ਨਾ। ਠੀਕ ਹੈ ਸਹੀ। टायर हैगा नवा, चढ़न में मसला कर रहा। देखो ना कितना बंदे का जोर लग रहा। ये देखो काफ़ी मुश्किल काम है नवा टायर चढ़ाना। जो चलेगा खुद ब खुद ये किनारे ये नरम हो जाते। बड़ी मुशक्कत के नाल टायर चढ़ गया। हुण इह च भरनी हवा। ये वेल्ड करना तेरा ले भी टायर चढ़ गया, बंदा हवा भरदा पिया टायर से। अजी बंदा हवा भरदा पिया नवे टायर दे विच। किन्नी है ये हुण 55 वा हले करनी है, तो ज़्यादा हो गया। अच्छा जी, 55 पाउंड हवा भरन लगा। हो गया। चलो जी 55 पाउंड हवा भर दी है। तो टायर हो गया अपना माशाल्लाह ओके।
ਹੁਣ ਜੀ ਟਾਇਰ ਇਹਦੇ ਵਿੱਚ ਲਗਾਵਾਂਗੇ ਤੇ ਬੰਨਾਂਗੇ। ਇਸ ਤੋਂ ਬਾਅਦ ਕਰਾਉਣੀ ਹੈ ਇਹਦੀ ਸਰਵਿਸ। ਗੰਦਾ ਬਹੁਤ ਹੋਇਆ ਤੇ ਮੋਟਰਸਾਈਕਲ ਧਵਾਉਣਾ ਵਾ। ਤੁਸੀਂ ਦੇਖ ਸਕਦੇ ਹੋ ਮਗਰਬ ਦਾ ਟਾਈਮ ਆ, ਹਨੇਰਾ ਵੀ ਹੋ ਗਿਆ। ਸਾਰਾ ਦਿਨ ਮੈਂ ਕਰਦਾ ਰਿਹਾ ਇੰਤਜ਼ਾਰ, ਲੇਕਿਨ ਮੇਰਾ ਟਾਈਮ ਹੀ ਹੋਣ ਲੱਗਾ। ਕੰਮਾਂ ਕਾਰਾਂ 'ਚ ਲੱਗਾ ਹੋਇਆ ਸੀ। ਮੈਂ ਕਿਹਾ ਚੱਲ ਟਾਈਮ ਕੱਢੂੰਗਾ, ਲੇਕਿਨ ਟਾਈਮ ਹੀ ਹੋਣ ਲੱਗਿਆ ਤੇ ਅੱਲਾ ਅੱਲਾ ਕਰਕੇ ਟਾਈਮ ਲੱਗ ਗਿਆ। ਤੇ ਚਲੋ ਮੌਕਾ ਲੱਭ ਗਿਆ ਜੀ। ਮੋਟਰਸਾਈਕਲ ਤੇ ਨਵਾਂ ਟਾਇਰ ਪਵਾ ਲਿਆ। ਲੈਦਰ ਠੀਕ ਹੈ ਤੇ ਆਣੇ ਆ ਠੀਕ ਹੈ ਲੈਦਰ, ਦੇਖ ਤੇ ਸਹੀ ਆ। ਬਸ ਫਿਰ ਠੀਕ ਹੈ। ਹਾਬੇ ਦੀ ਚੈੱਕ ਕਰ ਲਈ। ਅਬ ਠੀਕ ਲੋ ਜੀ ਟਾਇਰ ਹੋਣ ਲੱਗਾ ਇੰਸਟਾਲ। ਇਹ ਜੀ ਟਾਇਰ ਇੰਸਟਾਲ ਕਰਨ ਡਏ। चल आराम नाल हाथ में चला जाएगा। चल चल जो है ना बस ਆ ਜੀ ਪਾਇਦਾਨ ਹੋ ਗਿਆ ਵੈਲਡ ਤੇ ਹੁਣ ਇਹਨੂੰ ਲਗਾਉਣਗੇ। ਵਾਸ਼ਰ ਰੱਖ ਕੇ ਕਰਤਾ ਸੋਹਣੇ ਤਰੀਕੇ ਨਾਲ ਪਿਛਲੇ ਸਾਈਡ ਤੇ। ਠੀਕ ਆ ਉਸਤਾਦ ਜੀ, ਬੜੀ ਮਿਹਰਬਾਨੀ। ਲੈ ਜੀ ਇਹ ਵੀ ਕੰਮ ਕਰਾਉਣ ਵਾਲਾ ਸੀ, ਇਹ ਵੀ ਨਾਲ ਕੰਮ ਨਿਬੜ ਗਿਆ। ਮੈਂ ਇਹਨੂੰ ਉਸਤਾਦ ਜੀ ਨਾ ਕਾਫੀ ਦਿਨਾਂ ਦਾ ਟੁੱਟਿਆ ਹੋਇਆ ਵਾ ਤੇ ਮੈਨੂੰ ਯਾਦ ਹੀ ਨਹੀਂ ਰਹਿੰਦਾ ਸੀ। ਮੈਂ ਕਿਹਾ ਚੱਲ ਲੱਗਦਾ ਹੱਥ ਇਹ ਵੀ ਸੈੱਟ ਕਰਾ ਲਈਏ। ਬੰਦਾ ਤੂੰ ਚੰਗਾ ਵਾ ਬਰਲ ਕੱਢਣਾ। ਸਾਮ ਦੁੱਖੋ ਰਹਿ ਗਿਆ। ਇਹ ਹੋਰ ਬਣਾ ਦੇ। ਦੱਸਦਾ ਇੱਕ ਮਿੰਟ, ਮੈਨੂੰ ਵੀ ਚੈਨਲ ਬਣਾ ਦੇ ਇੱਕ। ਤੁਸੀਂ ਬਣਾ ਲਓ, ਬੜਾ ਪੈਸਾ ਉਸਤਾਦ ਤੁਸੀਂ ਦੱਸੋ। ਕਿਉਂਕਿ ਮੈਂ ਤੇ ਸਾਰਾ ਦਿਨ ਕੰਮ ਹੀ ਇਹ ਕਰਨਾ ਹੁੰਦਾ। ਇਹ ਪਤਾ ਕਰਕੇ ਨਾ ਇਹਨੂੰ ਸਰਵਿਸ ਤੇ ਲਾ ਦੇਣਾ ਇਹਨੂੰ। ਲੋ ਜੀ ਮਾਸ਼ਾਅੱਲਾ ਟਾਇਰ ਹੋ ਗਿਆ ਇੰਸਟਾਲ। ਲੈ ਵੀ ਇਹ ਵੀ ਜ਼ਰੂਰਤ ਸੀ ਟਾਇਰ ਪਵਾਉਣ ਵਾਲੀ, ਅੱਜ ਟਾਇਰ ਵੀ ਪਵਾ ਲਿਆ। ਬਸ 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 ਜ਼ਿਆਦਾ ਟਾਈਟ ਨਾ ਕਰ, ਬਸ ਬਹੁਤ ਆ ਯਾਰ। ਬਥੇਰੀ एक्सल टायर सबर कर हाल क्या ना करो टायर छोड़। ਲੈ ਜੀ ਟਾਇਰ ਪੈ ਗਿਆ ਨਵਾਂ। ਬਸ ਥੋੜਾ ਲਾਵੀਂ, ਚੋਪੜ ਨਹੀਂ ਹੈਗੀ ਇਹ, ਫਿਰ ਗੰਦਾ ਕਰੂ। ਲੈ ਜੀ ਚੈਨ ਨੂੰ ਤੇਲ ਵੀ ਲੱਗ ਗਿਆ। ਇਹ ਵੀ ਕੰਮ ਕਰਾਉਣਾ ਸੀ, ਇਹ ਵੀ ਕਰਾ ਲਿਆ। जल्दी ला करो रखो देख भाई जल्दी कर। ਕਾਕਾ ਪੇਚ ਕਲਾਸ ਲੈ ਲਾ, ਸਹੀ ਲਗਾਵੀਂ, ਇਹ ਸਿੱਟ ਨਾ ਦੇਈਂ ਯਾਰ। ਪੇਚ ਕਲਾਸ ਕੱਢ ਦੇ। ਆ ਲੈ ਨਾ ਪੇਚ ਕਲਾਸ ਇਹਦੇ ਨਾਲ ਮਾਰਾ। ਆ ਜੀ ਬੱਚਾ ਰਬੜ ਲਗਾ ਰਿਹਾ, ਮਸ਼ੱਕਤ ਕਰ ਰਿਹਾ ਭਾਈ। ਇਹ ਪਾਉਣੀ ਬੜੀ ਔਖੀ ਹੈ, ਨਿਕਲ ਜਾਂਦੀ ਹੈ ਤੇ ਮੁੜ ਕੇ ਪੈਂਦੀ ਬੜੀ ਔਖੀ। ਉਮੀਦ ਆ ਕਾਮਯਾਬ ਹੋ ਜਾਏਗਾ। ਲੱਗ ਰਹਾ। ਓ ਲੈ ਆ ਕੀ ਕੀਤਾ ਈ? ਓ ਲੈ ਡਿੱਗ ਪਈ। ਹੁਣ ਜੀ ਦੂਸਰਾ ਖਿਲਾੜੀ ਆ ਗਿਆ। ਹੁਣ ਇਹ ਦੇਖਦੇ ਪਾਉਂਦਾ ਕਿ ਨਹੀਂ। ਅੱਲਾਹ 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 ਅੱਲਾਹ। ਇਹ ਮੁੰਡਾ ਕੋਸ਼ਿਸ਼ ਕਰ ਰਿਹਾ, ਸ਼ਾਇਦ ਗੱਲ ਬਣ ਜਾਵੇ। ਪੈ ਗਈ ਸਹੀ, ਭਾਵੇਂ ਯਾਰ ਬਾਹਰ ਨਾ ਗਿਰ ਜਾਵੇ। ਉਹ ਕਿਨਾਰਾ ਸਹੀ ਕਰ। ਚਲੋ ਜੀ ਗੱਲ ਬਣ ਗਈ। ਬ੍ਰੇਕ ਦਬਾ ਕਾਕਾ। ਹੁਣ ਜੀ ਇਹਦੀ ਚੈਨ ਟਾਈਟ ਕਰਨੀ ਹੈ ਤੇ ਇਹਦੀ ਬ੍ਰੇਕ ਸੈੱਟ ਕਰਦੇ ਪਏ। ਇਹ ਸੀਟ ਵੀ ਧੋਤੀ ਹੈ। ਕੈਮਰਾ ਤੇ ਆਪਣਾ ਡਾਊਨਲੋਡ ਕਰਨੀ ਹੈ ਐਪ ਜਾਂ YouTube ਤੇ ਜਾ ਕੇ ਕਰਨੀ ਹੈ। ਇੱਕ ਮਿੰਟ ਛੱਡ ਦੇ। ਚਲੋ ਜੀ ਮਾਸ਼ਾਅੱਲਾ ਟਾਇਰ ਹੋ ਗਿਆ ਇੰਸਟਾਲ। ਆ ਦੇਖ ਸਕਦੇ ਹੋ ਜੀ ਨਵਾਂ ਟਾਇਰ ਪੈ ਗਿਆ ਜੀ। ਇਹ ਵੀ ਇੱਕ ਜ਼ਰੂਰਤ ਸੀ ਤੇ ਅੱਜ ਟਾਈਮ ਲੱਗ ਹੀ ਗਿਆ ਤੇ ਨਵਾਂ ਟਾਇਰ ਪੈ ਗਿਆ। ਜਾਨ ਛੁੱਟ ਗਈ। ਹੁਣ 2 ਸਾਲ ਮੇਰੇ ਆਰਾਮ ਨਾਲ ਨਿਕਲ ਜਾਣੇ ਇਨਸ਼ਾਅੱਲਾ।
ਚਲੋ ਜੀ ਹੁਣ ਇਹਦੀ ਕਰਾਉਣ ਲੱਗਿਆ ਸਰਵਿਸ। ਮੈਂ ਕਿਹਾ ਲੱਗਦੇ ਹੱਥ ਇਹਨੂੰ ਵੀ ਧਵਾ ਲਈਏ, ਫਿਰ ਮੁੜ ਕੇ ਟਾਈਮ ਨਹੀਂ ਲੱਗਣਾ ਹੈਗਾ ਮੇਰਾ। ਇਹਨੂੰ ਧਵਾ ਕੇ ਖੜਾ ਕਰਦੇ ਆ। ਹੁਣ ਇਹਨੂੰ ਧੋਣ ਲੱਗੇ ਆ। हाँ धो दे शुक्र कर मसा अल्लाह दा करके 8 महीने बाद सर्दी आई है। कोई नहीं काका 6-7 महीने गर्मी खानी है। जी मोटरसाइकिल की सर्विस माशाल्लाह हो गई शुरू। ए जी धोन लगे है गड्डी। वीडियो इस तरह की बन गई क्योंकि मेरे को टाइम नहीं है सी। अज बड़ा औखा मुश्किल मैं टाइम कढ़िया ते जिद्दां किद्दां दी भी है भाई वीडियो गुजारा करियो। अपने अल्लाह तो पूरी कोशिश की है कि ठीक वीडियो बने। बाकी गां तुहाडी मर्जी ते अल्लाह दी मर्जी च ना बंदा तो कोशिश ही कर सकदा। अच्छा जी माशाल्लाह मैं घर आ गया सी, टायर मैं पवा दिया। आ देखो जी, आ वाला टायर पवाया। अच्छा जी ये हैगा वा सर्विस का टायर आ 6 पलाई 2250 रुपये का आया टायर। अज जी खर्चा कर दिता ते नाल सर्विस भी करा ली। ये देखो मोटरसाइकिल गंदा बहुत होया सी। मैं कहा चल लगदे हत्थ नूं धवा लईए। माशाल्लाह ਇਹਦਾ काम ही हो गया, धवा भी लिया, टायर भी चेंज हो गया। तो ये सी साडा अज दा व्लॉग। तो तुसी कमेंट सैक्शन में दसना कि साडा व्लॉग तुहानूं किस तरह का लगा। वीडियो नूं लाइक शेयर ते सबसक्राइब जरूर करियो। तो सानूं दिओ इजाज़त। अल्लाह हाफिज़।